ਅੰਮ੍ਰਿਤਸਰ ਵਿਖੇ ਪਾਦਰੀ ਵਿਜੇ ਕੁਮਾਰ ਅਤੇ ਪਾਦਰੀ ਸਿਮਿਤ ਦੀ ਅਗਵਾਈ ਹੇਠ ਚਰਚ ਕੈਥੇਡ੍ਰਲ ਰਾਮਬਾਗ ਵਿੱਚ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਹਾੜਾ ਬੜੀ ਧੂਮਧਾਮ ਨਾਲ ਮਨਾਇਆ ਗਿਆ। ਇਸ ਵਿੱਚ ਬੱਚਿਆਂ ਵੱਲੋਂ ਰੰਗਾਰੰਗ ਪ੍ਰੋਗਰਾਮ ਵੀ ਪੇਸ਼ ਕੀਤਾ ਗਿਆ। ਇਸ ਮੌਕੇ ਦੂਰੋਂ ਨੇੜਿਓਂ ਆਈਆਂ ਸੰਗਤਾਂ ਨੇ ਭਾਗ ਲਿਆ ਅਤੇ ਪ੍ਰੋਗਰਾਮ ਦਾ ਆਨੰਦ ਮਾਣਿਆ। ਇਸ ਦੌਰਾਨ ਪੁਲਿਸ ਵੱਲੋਂ ਪੁਖਤਾ ਇੰਤਜ਼ਾਮ ਕੀਤੇ ਗਏ। ਮੇਰਾ ਨਾਮ ਪਾਦਰੀ ਵਿਜੇ ਕੁਮਾਰ ਹੈ ਔਰ ਮੈਂ ਕ੍ਰਾਈਸਟ ਚਰਚ ਕੈਥੇਡ੍ਰਲ ਦਾ ਪ੍ਰੀਸਟ ਹਾਂ। ਮੇਰਾ ਨਾਮ ਪਾਦਰੀ ਵਿਜੇ ਕੁਮਾਰ ਹੈ ਔਰ ਮੈਂ ਕ੍ਰਾਈਸਟ ਚਰਚ ਕੈਥੇਡ੍ਰਲ ਦਾ ਪਾਦਰੀ ਹਾਂ ਔਰ ਮੈਂ ਇਸ ਮੌਕੇ 'ਤੇ ਪੂਰੇ ਸ਼ਹਿਰ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਹਾਂ ਕਿ ਜਦੋਂ ਅਸੀਂ ਸਾਰੇ ਮਿਲ ਕੇ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਵਸ ਨੂੰ ਮਨਾ ਰਹੇ ਹਾਂ ਔਰ ਉਹਦੀਆਂ ਖੁਸ਼ੀਆਂ ਨੂੰ ਇੱਕ ਦੂਜੇ ਦੇ ਨਾਲ ਵੰਡ ਰਹੇ ਹਾਂ। ਮੈਂ ਦੱਸਣਾ ਚਾਹੁੰਦਾ ਹਾਂ ਕਿ ਅੱਜ 24 ਦੀ ਰਾਤ ਨੂੰ ਸਾਡੇ ਬੱਚੇ ਪ੍ਰਭੂ ਯਿਸੂ ਮਸੀਹ ਦੀ ਮਹਿਮਾ ਦੇ ਲਈ ਇੱਕ ਪਲੇਅ ਕਰਨ ਜਾ ਰਹੇ ਹਨ ਜਿਹਦੇ ਵਿੱਚ ਪ੍ਰਭੂ ਯਿਸੂ ਮਸੀਹ ਦੇ ਜਨਮ ਦੇ ਬਾਰੇ ਦੱਸਿਆ ਜਾਏਗਾ ਔਰ ਇਹਦੇ ਨਾਲ ਅਸੀਂ ਪ੍ਰਭੂ ਯਿਸੂ ਮਸੀਹ ਦੇ ਵਚਨਾਂ ਦੇ ਬਾਰੇ ਸੁਣਾਂਗੇ ਕਿ ਕਿਹੜੇ ਪਵਿੱਤਰ ਬਾਈਬਲ ਦੇ ਵਿੱਚ ਉਹਨਾਂ ਦੇ ਬਾਰੇ ਲਿਖੇ ਗਏ ਹਨ ਔਰ ਨਾਲ ਦੀ ਨਾਲ ਅਸੀਂ ਪ੍ਰਾਰਥਨਾ ਕਰਾਂਗੇ ਆਪਣੇ ਸ਼ਹਿਰ ਨਿਵਾਸੀਆਂ ਦੇ ਵਾਸਤੇ ਕਿ ਪ੍ਰਭੂ ਯਿਸੂ ਮਸੀਹ ਦੀਆਂ ਖੁਸ਼ੀਆਂ ਉਹਦੀਆਂ ਆਸ਼ੀਸ਼ਾਂ ਔਰ ਉਹਦੀਆਂ ਬਰਕਤਾਂ ਹਰ ਇੱਕ ਦੀ ਜ਼ਿੰਦਗੀ ਦੇ ਵਿੱਚ ਬਣੀਆਂ ਰਹਿਣ ਔਰ ਅਸੀਂ ਇਹ ਵੀ ਸ਼ੁਭਕਾਮਨਾਵਾਂ ਮੰਗਦੇ ਹਾਂ ਆਉਣ ਵਾਲਾ ਨਵਾਂ ਸਾਲ ਸਾਡੇ ਸਾਰੇ ਸ਼ਹਿਰ ਵਾਸੀਆਂ ਦੇ ਵਾਸਤੇ ਬੜੀਆਂ ਹੀ ਖੁਸ਼ੀਆਂ ਦਾ ਆਸ਼ੀਸ਼ਾਂ ਦਾ ਔਰ ਬਰਕਤਾਂ ਦਾ ਸਾਲ ਹੋਵੇ ਔਰ ਪ੍ਰਭੂ ਦੀ ਦਇਆ ਔਰ ਕਿਰਪਾ ਹਰ ਇੱਕ ਦੀ ਜ਼ਿੰਦਗੀ 'ਤੇ ਬਣੀ ਰਹੇ। ਮੈਂ ਇਸ ਮੌਕੇ 'ਤੇ ਵੱਡੇ ਦਿਨ ਦੀ ਸਾਰਿਆਂ ਨੂੰ ਵਧਾਈ ਦਿੰਦਾ ਹਾਂ ਔਰ ਇਹੀ ਸਾਡੀ ਪ੍ਰਾਰਥਨਾ ਹੈ ਕਿ ਪ੍ਰਭੂ ਦੀ ਜ਼ਿੰਦਗੀ ਦੇ ਵਿੱਚ ਸੁੱਖ ਅਤੇ ਸ਼ਾਂਤੀ ਨੂੰ ਲੈ ਕੇ ਆਵੇ। ਮੈਂ ਇਸ ਵਕਤ ਆਪਣੇ ਵੱਲੋਂ ਔਰ ਆਪਣੀ ਕਲੀਸੀਆ ਕ੍ਰਾਈਸਟ ਚਰਚ ਕੈਥੇਡ੍ਰਲ ਰਾਮਬਾਗ ਵੱਲੋਂ ਪੂਰੇ ਸ਼ਹਿਰ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਹਾਂ। ਮੇਰਾ ਨਾਮ ਮਿਸਿਸ ਵੀਨਾ ਵਿਲਸਨ ਹੈ। ਮੈਂ ਕ੍ਰਾਈਸਟ ਚਰਚ ਕੈਥੇਡ੍ਰਲ ਰਾਮਬਾਗ ਦੀ ਸੈਕਰੇਟਰੀ ਹਾਂ ਅਤੇ ਮੈਂ ਆਪਣੇ ਵੱਲੋਂ ਅਤੇ ਆਪਣੀ ਟੀਮ ਵੱਲੋਂ ਆਪਣੀ ਪਾਸਟੇਟ ਕਮੇਟੀ ਵੱਲੋਂ ਅਤੇ ਆਪਣੇ ਪਾਦਰੀ ਸਾਹਿਬਾਨਾਂ ਵੱਲੋਂ ਪੂਰੇ ਸ਼ਹਿਰ ਵਾਸੀਆਂ ਨੂੰ ਨਵੇਂ ਸਾਲ ਦੀਆਂ ਅਤੇ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਦੀਆਂ ਬਹੁਤ ਬਹੁਤ ਵਧਾਈਆਂ ਦਿੱਤੀਆਂ। ਆਮੀਨ। ਪਹਿਲੋਂ ਤਾਂ ਸਾਰੇ ਸ਼ਹਿਰ ਵਾਸੀਆਂ ਨੂੰ ਕ੍ਰਿਸਮਸ ਦੀ ਵਧਾਈ ਹੋਵੇ ਮੇਰੇ ਵੱਲੋਂ ਅਤੇ ਸਾਡੇ ਸਾਰੇ ਡਿਪਾਰਟਮੈਂਟ ਵੱਲੋਂ। ਇਹ ਜੋ ਅਸੀਂ ਅੱਜ ਸੁਰੱਖਿਆ ਪ੍ਰਬੰਧ ਕੀਤੇ ਹੋਏ ਆ ਇਹ ਕ੍ਰਿਸਮਸ ਨੂੰ ਧਿਆਨ ਵਿੱਚ ਰੱਖਦੇ ਹੋਏ ਕੀਤੇ ਹੋਏ ਆ ਤਾਂ ਕਿ ਸ਼ਹਿਰ ਦੇ ਵਿੱਚ ਸ਼ਾਂਤੀ ਬਣੀ ਰਹੇ ਅਤੇ ਕੋਈ ਵੀ ਮਾੜਾ ਅੰਸਰ ਜਿਹੜਾ ਕੋਈ ਗਲਤ ਸ਼ਰਾਰਤ ਨਾ ਕਰ ਸਕੇ। ਅਤੇ ਇਸੇ ਸੰਬੰਧ ਵਿੱਚ ਜਿੰਨੀਆਂ ਵੀ ਚਰਚ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਪੈਂਦੀਆਂ ਨੇ ਉੱਥੇ ਅਲੱਗ ਅਲੱਗ ਤਰ੍ਹਾਂ ਦੀਆਂ ਡਿਊਟੀਆਂ ਲੱਗੀਆਂ ਹੋਈਆਂ ਨੇ। ਇਸੇ ਤਰ੍ਹਾਂ ਮੇਰੀ ਅਤੇ ਇੰਸਪੈਕਟਰ ਸਾਹਿਬ ਨਾਲ ਲੱਗੇ ਨੇ, ਏਸੀਪੀ ਸਾਹਿਬ ਸਾਡੇ ਨਾਲ ਨੇ। ਇਹ ਅਸੀਂ ਇੱਥੇ ਰਾਮਬਾਗ ਚਰਚ ਦੀ ਡਿਊਟੀ ਲਾਈ ਹੋਈ ਹੈ ਤਾਂ ਕਿ ਕੋਈ ਵੀ ਅੰਸ ਕਾਮ ਘਟਨਾ ਜਿਹੜੀ ਨਾ ਵਾਪਰ ਸਕੇ।